अजीत वैब ते तुहाडा स्वागत है। मैं मालविंदर सिंह सिद्धू लगातार तुहानू जिहड़ियां ग्राउंड जीरो दीआं वख-वख फील्ड दीआं वख-वख खेतरां दीआं जो तस्वीरां नेगीआं उह दिखाउने आ। अज असीं पहुंचे सीगे हलका दड़बा दे पिंड खानपुर फकीरां, उत्थे जिहड़ा सिद्धी बिजाई आ DSR खेतीबाड़ी विभाग लगातार उसनू प्रफुल्लित कर रिहा हैगा। DSR दी जिहड़ी बिजाई हैगी काफ़ी वड्डी तादाद दे विच इस पिंड दे विच होई आ। हलका दड़बा दा पिंड हैगा खानपुर फकीरां। साडे नाल कुछ किसान सीगे, असीं किसानां दा गल करदे आं वी इत्थे जिहड़ी सिद्धी बिजाई है उहदा राज की हैगा गा, ते की नाम हैगा जी तुहाडा? नाम गुरविंदर सिंह जी। तुहाडा की नाम है जी? सुखपाल जी। तुहाडा की नाम? सुखदेव सिंह जी। ते जिहड़ा इह पिंड है जी, इत्थे असीं काफ़ी एरिया दे विच आपां घुम्मे आ, सिद्धी बिजाई उस तरीके दी नहीं हैगी जिस तरीके दी होनी चाहीदी सी, पर इस पिंड दे विच काफ़ी वड्डा रकबा हैगा जिहड़ा सिद्धी बिजाई दा होया होया झोने दा। ते पिछले साल किन्ना क रकबा सीगा इस पिंड दे विच? पिछले साल 150 किला सी तकरीबन, ते ऐतकी साढ़े 450 to 500 किले दे इड गिड हैगा। पिछले साल जिहड़ा झाड़ सीगा किस तरह दा रिहा? इस ठीक सी, वधिया सी, वैसे निकली गया 34 to 32 क्विंटल दे इड गिड सा। ते बाकी सानू प्रॉफिट इहदे च इह लग्गिया जदों असीं इह झोना लाउने आ ते वाला खर्चा नहीं हुंदा। जिहड़ा दूसरा आपां कद्दू करदे आ लेबर नूं दिंदे आ, यानी 5000 तां साडा पहले दिन ही जेब 'च पै जांदा। ते बाकी तकरीबन पानी दा खर्चा बहुत घट हैगा, होर लेबर दा खर्चा नहीं हैगा किसे तरह दा भी। बस कखां दी समस्या आउंदी है थोड़ी जी, जे ध्यान दित्ता जावे उह ते तां बिल्कुल इह कारगर तरीका, बिल्कुल साफ दा है। बहुते किसान अजे भी इस नूं अपना नहीं रहे, उहनां दा की कारण है भी क्यों नहीं अपना रहे इस ब्रेट इस नूं इस DSR विधि है जिहड़ी? मन दा डर है जी, कल्ला होर कुछ नहीं हैगा। अगर जे सही बंदा मन ठिकाने रखे तां सारा कुछ हैगा, इहदे 'च बहुत ज़्यादा प्रॉफिट है इहदे 'च उस नालों। ते जिहड़ा बाकी खाद खुराक हैगी, जिस तरह तुसीं कखां दी समस्या कहा भी थोड़ी बहुती आउंदी हैगी, जिहड़ी बाकी होर किस तरह दी इहनूं जिहड़ी खाद खुराक हैगी उह बाकी उह पाउण दा की हैगा गा? दूसरी नालों कोई वक्खरी है कि उही खुराक पैंदी है इहनूं? नहीं, वक्खरी नहीं हैगी, सेम ही है। वैसे इक तां रेह घट लैंदी है उहदे नालों, बाकी इहनूं सीत फ्लैट वगैरह रोग नहीं आउंदा, ਉਹ ਬਹੁਤ ਜ਼ਿਆਦਾ ਘੱਟ ਆਉਂਦਾ ਇਹਨੂੰ। ਪਾਣੀ ਦੀ ਕਿੰਨੀ ਕੁ ਬੱਚਤ ਹੁੰਦੀ ਹੈ ਦੂਸਰੀ ਵਰਾਇਟੀਆਂ ਦੇ ਨਾਲ ਜਿਹੜੀ ਆਪਾਂ ਕੱਦੂ ਕਰਕੇ ਲਾਉਂਦੇ ਹਾਂ ਖਾਸ ਕਰਕੇ? ਮੰਨ ਕੇ ਚੱਲੋ 50% ਬੱਚਤ ਆ ਉਹਦੇ ਨਾਲੋਂ, ਬਾਕੀ ਇਹ ਇੱਕੋ ਹੀ ਵਰਾਇਟੀ ਜੇ ਲਾਈ ਜਾਵੇ 20 ਦਿਨ ਇਹ ਘੱਟ ਲੈਂਦੀ ਹੈ ਉਹਦੇ ਨਾਲੋਂ, ਇੱਕੋ ਹੀ ਵਰਾਇਟੀ, ਇਹਦੀ ਉਮਰ ਘੱਟ ਹੈ। ਇਸ ਵਾਰ ਜਿਵੇਂ ਸਰਕਾਰ ਨੇ ਕਿਹਾ ਸੀਗਾ ਵੀ ਜਿਹੜੇ ਵੀ ਕਿਸਾਨ ਸਿੱਧੀ ਬਿਜਾਈ ਕਰਨਗੇ, ਵੈਸੇ ਤਾਂ 10 ਜੂਨ ਤੋਂ ਜਿਹੜੀ ਬਿਜਲੀ ਆਉਣੀ ਸੀਗੀ ਟਿਊਬਵੈੱਲਾਂ ਵਾਲੀ, ਸਿੱਧੀ ਬਿਜਾਈ ਵਾਲੇ ਕਿਸਾਨਾਂ ਲਈ ਮਤਲਬ ਵਿਸ਼ੇਸ਼ ਤੌਰ 'ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਲਾਈਟ ਛੱਡਾਂਗੇ ਜਾਂ ਨਹਿਰੀ ਪਾਣੀ ਦਾ ਪ੍ਰਬੰਧ ਕਰਾਂਗੇ, ਕੀ ਤੁਸੀਂ ਉਸ ਤੋਂ ਸੰਤੁਸ਼ਟ ਹੋਗੇ? ਨਹੀਂ ਜੀ, ਸਾਨੂੰ ਕੁਛ ਨਹੀਂ, ਨਾ ਨਹਿਰ ਦਾ ਪਾਣੀ ਆਇਆ ਅਤੇ ਨਾ ਸਾਨੂੰ ਬਿਜਲੀ ਆਈ ਆ। 6 ਘੰਟੇ ਤਕਰੀਬਨ ਲਾਸਟ ਜੇ ਝਾਕ ਆਈ ਆ 2-4 ਵਾਰੀਆਂ, ਨਹੀਂ ਸਾਨੂੰ 4 ਘੰਟੇ ਆਈ ਆ। ਜੇ ਅਗਰ ਵਾਈ ਉਹ ਵੱਧ ਆਉਂਦੀ ਤਾਂ ਸਾਡੇ ਰਕਬਾ ਹੋਰ ਬੀਜਣਾ ਸੀਗਾ, ਉਹਦੇ ਕਾਰਨ ਥੋੜ੍ਹੀ ਜਿਹੀ ਪ੍ਰੋਬਲਮ ਆਈ ਤਾਂ ਕਰਕੇ ਰਕਬਾ ਘੱਟ ਹੋਇਆ। ਸੋ ਤੁਸੀਂ ਦੇਖਿਆ ਹੈਗਾ ਕਿਸਾਨ ਵੀਰਾਂ ਨੇ ਸਾਫ ਤੌਰ 'ਤੇ ਕਿਹਾ ਹੈਗਾ ਵੀ ਜਿਹੜਾ DSR ਨਾਲ ਸਿੱਧੀ ਬਿਜਾਈ ਕਰਕੇ ਜਿਹੜੀ ਆਪਾਂ ਡਰਿੱਲ ਨਾਲ ਸੁੱਕੇ ਦੇ ਵਿੱਚ ਇੱਕ ਆਪਾਂ ਪੁੱਛ ਲੈਂਦੇ, ਇਹ ਤੁਸੀਂ ਬਿਜਾਈ ਜਿਹੜੀ ਸੁੱਕੇ ਦੇ ਵਿੱਚ ਕੀਤੀ ਹੈ ਜਾਂ ਬੱਤਰਾ ਹੋਏ ਵਾਹਣ 'ਚ ਕੀਤੀ ਹੈ? ਨਹੀਂ, ਇਹ ਸੁੱਕੇ 'ਚ ਕੀਤੀ ਹੈ। ਸੋ ਕਿਸਾਨ ਵੀਰਾਂ ਨੇ ਦੱਸਿਆ ਵੀ ਸੁੱਕੇ ਦੇ ਵਿੱਚ ਅਸੀਂ ਬਿਜਾਈ ਹੈ ਜਿਹੜੀ ਸਿੱਧੀ ਝੋਨੇ ਦੀ ਕਰਤੀ, ਸੋ ਬੜਾ ਹਰਾ ਭਰਾ ਝੋਨਾ ਜਿਹੜਾ ਖੇਤ ਨੇ ਗੇ ਇਸ ਪਿੰਡ ਦੇ ਵਿੱਚ ਖੜ੍ਹੇ ਨੇ ਗੇ। ਕਰੀਬ ਵੀਰ ਨੇ ਦੱਸਿਆ ਹੈਗਾ ਕਿਸਾਨ ਨੇ ਵੀ 400 ਏਕੜ ਦੇ ਕਰੀਬ ਜਿਹੜਾ ਰਕਬਾ ਇਸ ਪਿੰਡ ਦੇ ਵਿੱਚ ਬਿਜਾਈ ਹੋਇਆ ਹੈਗਾ, ਪਰ ਜਿਹੜਾ ਖੇਤੀਬਾੜੀ ਵਿਭਾਗ ਦੀਆਂ ਲਗਾਤਾਰ ਕੋਸ਼ਿਸ਼ਾਂ ਤੀਆਂ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਇੱਕ ਥੋੜ੍ਹਾ ਬਹੁਤਾ ਹੁਲਾਰਾ ਮਿਲੇਗਾ ਵੀ ਜਿਵੇਂ ਪਿਛਲੇ ਸਾਲ ਕਰੀਬ 40-50 ਏਕੜ ਸੀਗਾ, ਇਸ ਵਾਰ 400-500 ਏਕੜ ਹੋ ਗਿਆ। ਜੇਕਰ ਕਿਸਾਨਾਂ ਦਾ ਇੱਕ ਥੋੜ੍ਹਾ ਗਿਲਾ ਜ਼ਰੂਰ ਹੈਗਾ ਸਰਕਾਰ ਨਾਲ ਕਿ ਜੇਕਰ ਬਿਜਲੀ ਜਾਂ ਨਹਿਰੀ ਪਾਣੀ ਸਹੀ ਮਿਲਦਾ ਤਾਂ ਹੋ ਸਕਦਾ ਇਹ ਰਕਬਾ ਇਸ ਤੋਂ ਹੋਰ ਵੀ ਜ਼ਿਆਦਾ ਵੱਧ ਜਾਂਦਾ। ਮੈਂ ਮਾਲਵਿੰਦਰ ਸਿੰਘ ਸਿੱਧੂ, ਦੜਵਾ ਮੰਡੀ। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਆਫੀਸ਼ੀਅਲ ਪੇਜ ਡੇਲੀ ਅਜੀਤ, ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। ਯੂਟਿਊਬ ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਆਫੀਸ਼ੀਅਲ ਯੂਟਿਊਬ ਚੈਨਲ ਅਜੀਤ ਵੈਬ TV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ, ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਆਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ ਐਪਲ TV ਦੇ ਉੱਤੇ ਵੀ ਵੇਖ ਸਕਦੇ ਹੋ, ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ-ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।